हाँ जी दोस्तों नमस्कार जी। अज आपां तुहानूं बाइक दे बारे दसांगे। बाइक सर्विस भाजी करदे आ अपने और बहुत वधिया तरीके नाल सर्विस करदे आ। अज आपां इहनां कोल आए आ, ये स्पैशल मकैनिक हैगे आ, इहनां कोल आपां अज सर्विस करावांगे। और सर उहनां ने मतलब देखिया मोटरसाइकल नूं जिहड़ी इहदी एवरेज मतलब देख के दस दित्ती वी इहदी एवरेज इन्नी हैगी। इन्होंने खोलिया जो प्लग वगैरह खोलिया सारा उन्होंने दसता भी यह 50-55 तो उपर नहीं चलता जे प्लैटिना मोटरसाइकिल है। ये सर उन्होंने फिर दसिया भी कहें अपना यदि एवरेज 50-60 मैंने पूछा भी उन्होंने भी किन्नी यदि एवरेज हैगी। पर मैं उन्होंने कहा मैं सर 50-55 मसी ही चलता। तो सर उन्हें कहें भी आप एवरेज सैट करा घट्टो घट 85-80-85 के आस पास तुम एवरेज मिलेगी। तो आप फुल सर्विस दिखावे। जोड़े मेरे दोस्त इस चैनल पर पहली बार आए हैं वो लाइक और सब्सक्राइब कर दीजिए। अब सर हमने सारा मोटरसाइकिल जो भी फिल्टर वगैरह होंगे बच्चे दे सारा खोल के और न्यू ऑयल वगैरह पाएंगे सारा खोल के फुल सर्विस करके दिखाएंगे। फिर उस तो बाद इसकी एवरेज अपन करके दिखाएंगे। ये सर उन्होंने सारे खोल लिया तो खोल के सारा मतलब करे साफ सफाई यदि जो भी होंगी मोटरसाइकिल बाइक की जोड़े 2000 अज तो 4 साल पुराने मतलब 17-18 साल जोड़े आए हुए ना मोटरसाइकिल उन्होंने एवरेज बिल्कुल ही है नहीं गी क्योंकि ना ही किसी सैटिंग करनी आती मार्केट के सर उन्होंने सारी पूरी टकनीक इन्हों को हैगी है। तो सर ने वो सारा अपन जी बाइक दी एवरेज 85-80-85 दी एवरेज मिलनी है ये सर ने सारी अपन करके दिखाएंगे। अगर तुसी इन्हां कोले सर्विस करा आना भी है तो इन्हां दे स्क्रीन दे उपर नंबर चल रहे हैं तुसी इन्हां नूं कॉल करके इन्हां कोले तुसी आ सकते हैं। बाकी इन्हां दे जिहड़ा एड्रैस आ मैं वो ये डिस्क्रिप्शन दे विच सारा पूरा तुहानूं दे दांगा। तुसी इन्हां नूं फोन करके तो मोटरसाइकिल सर्विस करा सकते हैं। सर उन्होंने सारे करके देखिया भी इहदी एवरेज क्यों नहीं मिलती पेगी क्यों नहीं आ रही। सर उन्होंने चैक किया वह कहते तेल बहुत खा रहा पर एवरेज सानू मिलती नहीं पेगी। तो बाकी कंपनी को भी मैंने चैक कराया से 2-3 बारी पर कंपनी ने सर्विस हमें की है कहें भी जो नवा मोटरसाइकिल लिता से भी कहें थोड़ा रवा हो दो फिर अपने आप ही तुहानू सर्विस मिलेगी। पर मैं 2-3 साल इन्हें चलाया इदा ही तो मेरे फ्रेंड ने मैंने दसिया भी इदा करके मकैनिक है तो उन्होंने को जाओ यदी थानू एवरेज बहुत वधिया मिलेगी। तो मैंने उन्हें पूछा फ्रेंड ने तो एवरेज है कि मैं 50-55 दिता कहिंदा भाजी ये एवरेज एक बंदा हैगा मकैनिक मिस्त्री है बहुत वधिया तो वह तुहानू इहदी जिहदी रेंज वगैरह है पूरी तुहानू सैट करके देगा 80-85 के आस पास दूगा। कहिंदा कि मैं भी मेरे पास भी इहदे नाल दी मोटरसाइकिल आ ते उहदी एवरेज सैट करके दित्ती आ। हुण मैं सारी मैनू करांदियां नूं सर्विस कराई नूं हो गए 3-4 दिनां 'च तो मैं क्या चलो फिर ही अपना भजन की वीडियो करा भी इन्हें सही आ सारा मतलब जो भी है दसते पे आ। तो पर मैं एवरेज मिली है 82-83 के आस पास एवरेज उन्हें मिल गई है वह भी लोकल दे विच। अगर मैं लंबे रूट पर लैके जाव 100-200 किलोमीटर चलाव तो मैनू लगता भी यदि एवरेज 90+ ही जाएगी। बाकी मैं लोकल में चलाया तो मैं 82-83 की एवरेज मिली है। सर ने मैंने ये भी कहा भी कहते जो तुम एवरेज नहीं मिलेगी ना तो 5-7 दिन बाद मैंने तुसी चैक करवा के जानी है पर मैं जरूरत ही नहीं पी चैक करवाने की पर फिर भी मैं उन्होंने मिल के आवगा एक बारी। सर उन्होंने फिल्टर वगैरह सारा साफ करके लगाता है जिहड़ा विच फिल्टर वगैरह होंगे तो हुण सर ने प्लग साफ करके हो गए ये एक होंगे चुंबक टाइप दस रहे थे मैनू
ਵੀ ਇਹਦੇ ਵਿੱਚ ਜੋ ਵੀ ਮਤਲਬ ਕਚਰਾ ਵਗੈਰਾ ਹੁੰਦਾ ਇਹਦੇ ਵਿੱਚ ਚੁੰਬਕ ਲੱਗੀ ਹੋਈ ਆ, ਸਾਰਾ ਕਚਰਾ ਇਹਨੂੰ ਲੱਗ ਜਾਂਦਾ। ਦਿਖਾ ਰਹੇ ਵੀ ਇਹਦੇ ਵਿੱਚ ਚੁੰਬਕ ਵਗੈਰਾ ਹੈ। ਹੁਣ ਸਾਰਿਆਂ ਨੇ ਸਾਰਾ ਇਹਨੂੰ ਫਿੱਟ ਕਰਦੇ ਪਏ ਆ, ਓਇਲ ਵਗੈਰਾ ਵੀ ਚੇਂਜ ਕਰਨਾ ਇਹਦਾ, ਓਇਲ ਨਾਲ ਕੱਢ ਦਿੱਤਾ। ਜਿਹੜੇ ਮੇਰੇ ਦੋਸਤ ਦੇ ਬਾਈਕ ਹੈਗੀ ਜਿਹਨਾਂ ਕੋਲ, ਉਹ ਕਮੈਂਟ ਬੋਕਸ ਕਰਕੇ ਦੱਸ ਸਕਦੇ ਆ ਵੀ ਇਹਦੀ ਐਵਰੇਜ ਮੋਟਰਸਾਈਕਲ ਦੀ ਤੁਹਾਨੂੰ ਕਿੰਨੀ ਮਿਲ ਰਹੀ ਹੈ। ਪਰ ਜਿਹੜੇ ਚਾਰ ਸਾਲ ਪੁਰਾਣੇ ਮੋਟਰਸਾਈਕਲ ਹੈਗੇ ਆ, ਜਿੱਦਾਂ ਕਿ ਅੱਜ 22 ਚੱਲ ਰਿਹਾ, ਉਹ 17-18 ਦੇ ਜਿਹੜੇ ਮੋਟਰਸਾਈਕਲ ਹੈਗੇ ਉਹਨਾਂ ਦੀ ਐਵਰੇਜ ਤੁਹਾਨੂੰ ਕਿੰਨੀ ਮਿਲਦੀ ਆ, ਉਹ ਕਮੈਂਟ ਬੋਕਸ ਦੱਸ ਸਕਦੇ ਆ ਵੀ ਸਾਨੂੰ ਕਿੰਨੀ ਮਿਲ ਰਹੀ ਸਰ ਮਤਲਬ ਐਵਰੇਜ। ਬਾਕੀ ਤੁਸੀਂ ਸਰ ਉਹਨਾਂ ਨੂੰ ਫੋਨ ਕਰਕੇ ਤੁਸੀਂ ਉਹਨਾਂ ਦਾ ਟਾਈਮ ਲੈ ਕੇ ਉਹਨਾਂ ਕੋਲ ਜਾ ਸਕਦੇ ਆ, ਕਿਉਂਕਿ ਸਰ ਉਹਨਾਂ ਨੇ ਕਾਫੀ ਜ਼ਿਆਦਾ ਬਿਜ਼ੀ ਹੁੰਦੇ ਆ, ਕਿਉਂਕਿ ਇਹਨਾਂ ਕੋਲ ਇਹ ਕਾਫੀ ਮਾਰਕੀਟ ਦੇ ਮਤਲਬ ਜਿਹਨੂੰ ਆਪਾਂ ਕਹਿ ਦਈਏ ਕਰਿੰਦੇ ਹੈਗੇ ਆ। ਇਹਨਾਂ ਕੋਲ ਕਾਫੀ ਸਾਰੀ ਬਾਈਕਸ ਵਗੈਰਾ ਆਉਂਦੀਆਂ ਸਰਵਿਸ ਕਰਨ ਵਾਲੀਆਂ, ਅਤੇ ਸਰ ਉਹਨੇ ਪਹਿਲੇ ਬੁਲਟ ਮੋਟਰਸਾਈਕਲ ਆਉਂਦੇ ਸੀ ਪੁਰਾਣੇ ਟਾਈਪ 'ਚ, ਅਤੇ ਉਹਨਾਂ ਜ਼ਿਆਦਾ ਕੰਮ ਕਰਦੇ ਸੀ। ਹੁਣ ਫਿਰ ਉਹ ਖੈਰ ਮਾਰਕੀਟ 'ਚ ਮੋਟਰਸਾਈਕਲ ਹੈ ਹੀ ਨਹੀਂ, ਅਤੇ ਹੁਣ ਫਿਰ ਸਰ ਉਹਨੇ ਇਹੀ ਮਤਲਬ ਨਵੀਆਂ ਗੱਡੀਆਂ ਦੇ ਹੀ ਸਰਵਿਸ ਵਗੈਰਾ ਕਰਦੇ ਆ, ਕਿਉਂਕਿ ਸਰ ਉਹਨੇ ਟਕਨੀਕ ਵਗੈਰਾ ਪਤਾ ਕਿੱਥੋਂ ਇਹਦੀ ਵਧਾਈ ਜਾਂਦੀ ਐਵਰੇਜ ਕਿੱਥੋਂ ਇਹਦੇ ਮਤਲਬ ਕੀਤਾ ਜਾਂਦਾ ਹੈਗਾ। ਅਤੇ ਸਾਰਾ ਵਿੱਚੋਂ ਸਰ ਉਹਨਾਂ ਨੇ ਇਹਦਾ ਇੰਜਰ ਪਿੰਜਰ ਖੋਲ੍ਹ ਕੇ ਦੇਖਿਆ ਹੋਇਆ ਵੀ ਐਵਰੇਜ ਕਿਉਂ ਨਹੀਂ ਕੰਪਨੀ ਵੱਲ ਦਿੰਦੀਆਂ, ਕਿਉਂਕਿ ਕੰਪਨੀ ਵਿੱਚ ਸਾਰੀਆਂ ਗੱਡੀਆਂ ਉਹਨਾਂ ਨੇ ਉਸ ਹਿਸਾਬ ਨਾਲ ਸੈਟਿੰਗ ਕੀਤੀ ਹੁੰਦੀ ਹੈ ਵੀ ਉਹਦੀ ਐਵਰੇਜ 50-55 ਤੋਂ ਉੱਪਰ ਜਾਂਦੀ ਨਹੀਂ। ਤੁਸੀਂ ਬਾਹਰੋਂ ਜਿੱਥੋਂ ਮਰਜ਼ੀ ਕਰਵਾ ਲਓ ਉਹਦੀ ਕੋਈ ਸਰਵਿਸ ਨਹੀਂ ਤੁਹਾਨੂੰ ਮਿਲਣੀ, ਸਰਵਿਸ ਹੋ ਜਾਏਗੀ ਪਰ ਐਵਰੇਜ ਨਹੀਂ ਮਿਲਣੀ, ਐਵਰੇਜ ਤੁਹਾਨੂੰ 50-55 ਤੱਕ ਹੀ ਰਹਿਣੀ ਆ। ਹੁਣ ਸਰ ਹੁਣ ਇਹਦੇ ਵਿੱਚ ਓਇਲ ਪਾਉਣ ਲੱਗੇ ਆ। ਆਪਾਂ ਰਾਤ ਦੇ ਟਾਈਮ ਹੀ ਉਹਨਾਂ ਕੋਲ ਗਏ ਸੀ, ਕਿਉਂਕਿ ਉਹਨਾਂ ਕੋਲ ਟਾਈਮ ਹੈ ਨਹੀਂ ਸੀ। ਮੈਂ ਫੋਨ ਕਰਕੇ ਗਿਆ ਸਰ ਉਹਨਾਂ ਕੋਲ, ਕਹਿੰਦੇ ਤੁਸੀਂ ਇੱਦਾਂ ਕਰੋ 6:30-7 ਵਜੇ ਆ ਜਿਓ, ਕਹਿੰਦੇ ਉਸ ਤੋਂ ਬਾਅਦ ਫਿਰ ਆਪਾਂ ਤਾਂ ਸਰਵਿਸ ਕਰ ਦਿਆਂਗੇ, ਕਹਿੰਦੇ ਉਸ ਤੋਂ ਪਹਿਲੇ ਫਿਰ ਤੁਸੀਂ ਆਉਂਗੇ ਬੈਠੇ ਰਹੋਗੇ। ਫਿਰ ਉਹਨੂੰ ਪੁੱਛਿਆ ਕਹਿੰਦੇ ਆਉਣਾ ਕਿੱਥੋਂ, ਮੈਂ ਕਿਹਾ ਜੀ ਮੈਂ ਤਾਂ ਜਲੰਧਰੋਂ ਆਉਣਾ। ਅਤੇ ਸਰ ਉਹਨਾਂ ਦੀ ਜਿਹੜੀ ਸ਼ੋਪ ਹੈਗੀ ਹੈ ਆਪਣੇ ਲਾਂਬੜੇ ਰੋਡ ਦੇ ਉੱਪਰ ਹੀ ਆ, ਲਾਂਬੜੇ ਆ ਰੋਡ ਦੇ ਉੱਪਰ, ਮੇਨ ਰੋਡ ਦੇ ਉੱਪਰ ਹੀ ਆ। ਅਤੇ ਬਾਕੀ ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਤੁਸੀਂ ਇਹਨਾਂ ਨੂੰ ਮਿਲ ਸਕਦੇ ਆ, ਔਰ ਜਾਣਾ ਫੋਨ ਕਰਕੇ। ਅਗਰ ਦੂਰੋਂ ਤੁਸੀਂ ਕੋਈ ਆ ਰਿਹਾ ਮਤਲਬ ਸੱਜਣ ਮਿੱਤਰ, ਤਾਂ ਫੋਨ ਕਰਕੇ ਹੀ ਆਉਣਾ, ਕਿਉਂਕਿ ਫਿਰ ਤੁਹਾਨੂੰ ਭਾਅ ਜੀ ਮਿਲਣਾ ਜਾਂ ਬਿਜ਼ੀ ਹੋਣ ਫਿਰ ਤੁਹਾਨੂੰ ਦਿੱਕਤ ਆਏਗੀ। ਬਾਕੀ ਹੁਣ ਸਰ ਹੁਣੀ ਜਿਹੜਾ ਇਹਦੇ ਵਿੱਚ ਦੇਖੋ, ਜੇ ਸਮਾਂ ਹੈਗਾ ਰਾਤ ਦਾ ਕੋਈ 7:30-7:30 ਦੇ ਆਸ ਪਾਸ ਹੋਣਾ, ਅਤੇ ਮੈਨੂੰ ਇਹਨਾਂ ਨੇ ਇਸ ਟਾਈਮ 'ਚ ਹੀ ਬੁਲਾਇਆ ਸੀ ਉਹ। ਮੈਂ ਕਿਹਾ ਭਾਅ ਜੀ ਬਹੁਤ ਹਨੇਰਾ ਹੋ ਜਾਣਾ, ਅਤੇ ਮੈਂ ਐਡੀ ਦੂਰ ਨਹੀਂ ਆਖਦਾ। ਕਹਿੰਦੇ ਨਹੀਂ ਇੰਨਾ ਜ਼ਿਆਦਾ ਹਨੇਰਾ ਨਹੀਂ ਹੋਏਗਾ, ਅਤੇ ਬਾਕੀ 10 ਕਿਲੋਮੀਟਰ ਦੂਰ ਹੀ ਆ, ਅਤੇ ਤੁਸੀਂ ਆ ਜਿਓ। ਸਰ ਹੁਣੀ ਪਲੱਗ ਵਗੈਰਾ ਨੂੰ ਮਤਲਬ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾਉਣਗੇ। ਅਤੇ ਜਦੋਂ ਇਹਨਾਂ ਨੇ ਕੱਢਿਆ ਸੀ ਮੈਨੂੰ ਦਿਖਾਇਆ ਸੀ, ਆ ਦੇਖੋ ਦਿਖਾ ਰਹੇ ਆ, ਕਹਿੰਦੇ ਬਿਲਕੁਲ ਮਤਲਬ ਸੁੱਕਾ ਹੋਣਾ ਚਾਹੀਦਾ, ਕਹਿੰਦੇ ਮਤਲਬ ਫਿਰ ਸਹੀ ਐਵਰੇਜ ਮਿਲਦੀ ਆ। ਜੇ ਸੁੱਕਾ ਨਹੀਂ ਹੋਏਗਾ, ਓਇਲ ਓਇਲ ਹੋਏਗਾ ਇਹਨੂੰ ਲੱਗਿਆ, ਫਿਰ ਇਹਦਾ ਮਤਲਬ ਤੁਹਾਨੂੰ ਐਵਰੇਜ ਮਿਲਣੀ ਨਹੀਂ। ਹੁਣ ਸਰ ਉਹਨੇ ਲਗਾ ਰਹੇ ਆ, ਨਹੀਂ ਤਾਂ ਆਮ ਤੌਰ 'ਤੇ ਕੋਈ ਵੀ ਮਿਸਤਰੀ ਮੈਂ ਦੇਖਿਆ ਨਹੀਂ ਮਤਲਬ ਇਹਦਾ ਪਲੱਗ ਖੋਲ੍ਹ ਕੇ ਵੀ ਚੈੱਕ ਕੀਤਾ ਹੋਵੇ, ਉਹ ਸਿੱਧੇ ਹੀ ਬਸ ਇਹਦਾ ਓਇਲ ਕੱਢਦੇ ਆ ਅਤੇ ਉਹਦੇ ਵਿੱਚੋਂ ਸਿੱਧੇ ਹੀ ਉਹ ਖੋਲ੍ਹਦੇ ਆ ਜਿੱਥੇ ਮਤਲਬ ਜਿਹੜਾ ਆਪਣਾ ਤੇਲ ਵਾਲਾ ਹੁੰਦਾ, ਜਿੱਥੇ ਤੇਲ ਜਾਂਦਾ ਉਹ ਖੋਲ੍ਹਦੇ ਆ, ਉੱਥੋਂ ਖੋਲ੍ਹ ਖੋਲ੍ਹ ਕੇ ਫਿਰ ਵਾਪਸ ਲਗਾ ਦਿੰਦੇ ਆ। ਇਹ ਸਰ ਨੇ ਇੱਥੋਂ ਮਤਲਬ ਉਹਦੀ ਕਰਦੇ ਸੈਟਿੰਗ ਐਵਰੇਜ ਵਗੈਰਾ ਦੀ। ਇੱਥੇ ਕੁਛ ਹੈਗੇ ਆ ਮਤਲਬ ਉਹਦੇ ਵਿੱਚ ਮਤਲਬ ਹੁੰਦੀ ਐਵਰੇਜ ਸੈਟਿੰਗ। ਪਰ ਸਰ ਉਹਨਾਂ ਨੇ ਵਿੱਚੋਂ ਕੁਛ ਖੋਲ੍ਹਿਆ ਸੀ ਵਿੱਚੋਂ, ਉਹਦੇ ਵਿੱਚੋਂ ਕੁਛ ਕੀਤਾ ਸੀ, ਖੈਰ ਮੈਨੂੰ ਯਾਦ ਨਹੀਂ ਮਤਲਬ ਉਹਨਾਂ ਨੇ ਕੀ ਕੀਤਾ ਸੀ ਉਹਦੇ ਵਿੱਚ, ਮਤਲਬ ਖੋਲ੍ਹ ਕੇ ਕੁਛ ਕੀਤਾ ਸੀ, ਪਰ ਉਹਦੇ ਕਰਕੇ ਐਵਰੇਜ ਦਾ ਕਿੰਨਾ ਫਰਕ ਪੈਂਦਾ, ਇੱਦਾਂ ਨਹੀਂ ਕਿ ਫਰਕ ਪੈਂਦਾ। ਕਈ ਤਾਂ ਇੱਥੋਂ ਬਾਹਰੋਂ ਉਹਦੀ ਸਪੀਡ ਘਟਾ ਲੈਂਦੇ ਆ, ਸਪੀਡ ਵੱਧ ਜਾਂਦੀ ਆ, ਉਸ ਹਿਸਾਬ ਨਾਲ ਤੁਹਾਨੂੰ ਸੈਟਿੰਗ ਕਰਕੇ ਦੇ ਦਿੰਦੇ ਆ। ਇਹਨਾਂ ਨੇ ਕਾਫੀ ਜ਼ਿਆਦਾ ਟਾਈਮ ਲਗਾਇਆ ਇੱਥੇ ਸੈੱਟ ਕਰਨ 'ਚ ਐਵਰੇਜ।
ਕਹਿੰਦਾ ਭਾਅ ਜੀ ਤੁਸੀਂ ਕਿੱਦਾਂ ਇਹਨੂੰ ਚਲਾਈ ਰੱਖੇ? ਕਹਿੰਦੇ ਉਹ ਤੋਂ ਚੰਗਾ ਤਾਂ ਤੁਸੀਂ ਕਹਿੰਦੇ ਇਹਨੂੰ ਕੋਈ ਹੋਰ ਮੋਟਰਸਾਈਕਲ ਲੈ ਲੈਂਦੇ, ਸਪਲੈਂਡਰ ਵਗੈਰਾ, ਕਹਿੰਦਾ ਉਹਦੀ ਐਵਰੇਜ ਵਧੀਆ ਹੁੰਦੀ ਸੈਟਿੰਗ, ਕਹਿੰਦਾ ਇਹ ਤਾਂ ਮੋਟਰਸਾਈਕਲ ਵੀ ਹਲਕੇ ਆ ਔਰ ਐਵਰੇਜ ਵੀ ਇਹਨਾਂ ਨੇ ਮਤਲਬ ਨਹੀਂ। ਬਹੁਤ ਸਾਰੀਆਂ ਗੱਡੀਆਂ ਕਹਿੰਦਾ ਮੇਰੇ ਕੋਲ ਆਈਆਂ ਇਸ ਨਾਲ ਦੀਆਂ ਵੀ ਉਹਨਾਂ ਦੀ ਐਵਰੇਜ ਬਸ ਸਾਰੇ ਇੱਦਾਂ ਹੀ ਹੁੰਦੀ ਆ, 50-55 ਦੀ ਮੱਸੀ। ਮੈਂ ਬਾਹਰੋਂ ਸਰਵਿਸ ਕਰਵਾਉਂਦਾ ਸੀ, ਉਹ ਕਹਿੰਦਾ ਸੀ ਤੁਹਾਨੂੰ ਮਤਲਬ ਤੇਲ ਸਹੀ ਨਹੀਂ ਪਾਉਂਦੇ ਪੰਪ ਵਾਲੇ, ਅਤੇ ਇਸ ਕਰਕੇ ਸਾਨੂੰ ਐਵਰੇਜ ਨਹੀਂ ਸਹੀ ਮਿਲਦੀ ਗੀ। ਕਹਿੰਦੇ ਤੁਸੀਂ ਅਲੱਗ ਅਲੱਗ ਜਗ੍ਹਾ ਤੋਂ ਪੈਟਰੋਲ ਪਵਾ ਕੇ ਦੇਖਿਓ। ਆਪਾਂ ਸਾਰਾ ਕੁਛ ਕਰਕੇ ਦੇਖਿਆ, ਅਲੱਗ ਅਲੱਗ ਪੈਟਰੋਲ ਪਵਾ ਕੇ ਵੀ ਦੇਖਿਆ। ਬਾਕੀ ਜਲੰਧਰ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਮਤਲਬ ਜਿਹੜੇ ਅੱਛੇ ਪੰਪ ਹੈਗੇ ਜਿੱਥੋਂ ਮੈਂ ਤੇਲ ਪਵਾਇਆ ਹੋਇਆ। ਇੱਕ ਲੰਮੇ ਪਿੰਡ ਚੌਂਕ ਪਾਰ ਕਰਕੇ ਨਾਲ ਹੀ ਪੰਪ ਆ, ਉੱਥੇ ਬਹੁਤ ਵਧੀਆ ਤੇਲ ਮਿਲਦਾ ਹੈਗਾ। ਦੂਸਰਾ ਕਾਲੀਆ ਕਲੋਨੀ ਦੇ ਬਾਹਰ ਰੋਡ ਦੇ ਉੱਪਰ ਪੰਪ ਆ, ਉੱਥੋਂ ਸਹੀ ਮਿਲਦਾ। ਇੱਕ ਆਪਣਾ ਹੈਗਾ ਗੁਰੂ ਨਾਨਕ ਮਿਸ਼ਨ ਚੌਂਕ, ਇੱਕ ਇਹ ਤਿੰਨ ਪੰਪ ਹੀ ਮਤਲਬ ਜਲੰਧਰ ਦੇ ਵਿੱਚ ਹੈਗੇ ਆ ਜਿਹੜੇ ਮਤਲਬ ਸਹੀ ਆਪਾਂ ਨੂੰ ਤੇਲ ਵਗੈਰਾ ਦੇ ਰਹੇ ਆ। ਅਸੀਂ ਸਾਰਿਆਂ ਨੇ ਸਟਾਰਟ ਕਰਕੇ ਦੇਖਿਆ, ਉਹਦੇ ਵਿੱਚ ਮਤਲਬ ਦੇਖਿਆ ਵੀ ਇਹ ਫੇਰ ਵਾਪਸ ਕਾਲਾ ਪੀਲਾ ਤਾਂ ਨਹੀਂ ਹੋਇਆ ਕੁਛ, ਅਤੇ ਉਹਨਾਂ ਨੇ ਦੱਸਿਆ ਵੀ ਕਹਿੰਦੇ ਹਜੇ ਠੀਕ ਆ। ਅਤੇ ਇਹਨਾਂ ਨੇ ਚਲਾ ਕੇ ਵੀ ਦੇਖਣਾ ਇਹਨੂੰ, ਬਾਈਕ ਨੂੰ ਸਾਰਾ ਮਤਲਬ ਚੈੱਕ ਕਰਨਗੇ। ਉਹਨਾਂ ਨੇ ਪਹਿਲਾਂ ਲਾ ਕੇ ਦੇਖਿਆ ਸੀ, ਹੁਣ ਫਿਰ ਦੂਸਰੀ ਵਾਰੀ ਲਾ ਕੇ ਦੇਖਦੇ ਪਏ ਹੈਗੇ ਆ। ਫਿਰ ਉਹਨਾਂ ਨੇ ਪਲੱਗ ਖੋਲਿਆ ਵੀ ਐਵਰੇਜ ਦਾ ਕੋਈ ਫਰਕ ਪਿਆ ਜਾਂ ਨਹੀਂ ਪਿਆ, ਕਿਉਂਕਿ ਸਾਰਿਆਂ ਨੂੰ ਚਲਾ ਕੇ ਆਏ 4-5 ਕਿਲੋਮੀਟਰ ਦੂਰ ਚੱਕਰ ਲਗਾ ਕੇ ਆਏ ਸੀ। ਹੁਣ ਫਿਰ ਵਾਪਸ ਉਹਨੇ ਸੈਟਿੰਗ ਵਗੈਰਾ ਕਰ ਰਹੇ ਆ। ਕਿਉਂਕਿ ਇਹਦੇ ਵਿੱਚ ਤਕਨੀਕ ਹੈਗੀ ਆ, ਆਮ ਕਿਸੇ ਬੰਦੇ ਨੂੰ ਨਹੀਂ ਪਤਾ ਗਾ। ਠੀਕ ਆ, ਓਕੇ ਤੋਂ